नावनो मन में दृढ़ एहसास पूर रहो सर्वत्र में नानक हर रंग रस पूर रहो सर्वत्र में नानक हर रंग रस अर्चनीय वंदनीय प्रातः स्मरणीय श्री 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 स्वर्ग श्री महंत साहिब जी महाराज तथा समूह खट दर्शन साधु समाज सतगुरु श्री गुरु नानक देव महाराज जी साजी निवाजी साध संग जी हो बड़भागे हो सतपुरशा की याद विच सतपुरशा की संगत विच जुड़ बैठन का भाग प्राप्त होया है। इस वास्ते सतगुरु के वचन अनुसार मन अर्थो तन राखो आगे मन की मत मोहे सगल त्यागी बलाओ फतेह। वाहिगुरु जी का खालसा वाहिगुरु जी की फतेह। सतगुरु का वचन है जिथे दर्शन साध जन सो थान सुहंदा। उस जगह कुछ फर्क है। एक जगह उत्ते रोज भेदवादी नीति चल रही है, जीवन किवें तंग किया जाए, देशों के विभाजन किवें हो, कौमां के विभाजन किवें हो, चोरी छुपी किवें हो। पर एक वो जगह जिसे सतपुरश बैठ करके परिपूर्ण परमात्मा की बंदगी करता है, आराधना करता है, ऐसी जगह प्रति सतगुरु जी कह रहे हैं सो स्थान सो हिंदा। फर्क ही है वो सेवन समर्थ आपन। ऐसे जो सतपुरश ने पवित्र आत्मा में जिसे बैठिया ने वो अपने परिपूर्ण परमात्मा याद करते हैं। और दूसरी वड्डी खासियत जी उन्होंने है बिन सह सब मन रात के द्वैत तो परे हो जाए, द्वैत भाव ही नहीं रह जाता। दूसरा उन्होंने कोई है ही नहीं, बुराई विरोध द्वैत उस समय आता जब अपने तो कोई दूजा नजर आया, तो जिस प्राणी में दूजा नजर ही नहीं आता, जिस प्राणी भी बिसर गई सब तात पराई जब से साध संगत मोहे पाई, उधर ने प्रभु जी कहते ने ना को गैरी ना ही बगाना सगल संग हम को बनया। जिना सतपुरशा की तुम जात बैठे उन्होंने की अवस्था प्राप्त हो गई वो सेवन समर्थ अपना बिन सह सब मनता ऐसी अवस्था से पहुंच गए। गुरु जी ने ऐसी अवस्था वाले सतपुरशा की ही संगत की मांग की। गुरु गोबिंद सिंह महाराज का वचन है हे रब हे सत हे कर आनंद मेरी अवै बेनती सुन लीजे और ना मांगत हूं तुम ते कछ चाहत हो चित मैं सोई की जो सतरण सोवा तहीरण तीतर जूझ मरो तो साज पतीजे संत सहाय सदा गत कृपा कर श्याम यह है बाकी। गुरु अर्जन देव जी कहते हैं संतन स्यो मेरी देवा देवी संतन स्यो व्यवहारा संतन स्यो हम लाहा खाटिया और भगत परे भंडारा। तो संतन ने किया संतन मौको पूंजी सौंपी जरा आत्म तत्व का ज्ञान सी जरा उन्होंने आप प्राप्त किया है उस खजाने की पूंजी महापुरुषों ने देती। संतन मौको पूंजी सौंपी तो उतरे मन का धोखा धर्म राय अब कहां करेगो जो पाटे हो सगलो लेखा। केवल अगला लेखा नहीं पाटे इतने भी कुछ प्राप्त होया महा आनंद भय सुख पाया संतन के प्रसादे जेडे प्रसादे कोठे दे वरतदे इतने प्रसादे वरतदे इतने प्रसाद वरतदा फिर प्रसाद वरतदा चाह के पैर की बिंदी लग जाएगी ना फिर प्रसाद छकने वाला कड़ा प्रसाद रोटी पानी लंगर इतने प्रसाद है गुरु की कृपा है इतने गुरुवाणी और सतपुरशा के वचन वरत रहे हैं। इस वास्ते संतन के प्रसाद
ਸੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਸੇ ਵਿਸਮਾਤੇ। ਜਿਹੜੇ ਆਪੁਰਸ਼ ਬੰਦਗੀ ਵਿੱਚ ਲੀਨ ਨੇ ਉਹਨਾਂ ਪੁਰਸ਼ਾਂ ਦੀ ਸੰਗਤ ਔਰ ਉਹਨਾਂ ਪੁਰਸ਼ਾਂ ਦਾ ਜਿਹੜਾ ਸਥਾਨ ਹੈ ਜਿੱਥੇ ਬੈਠ ਕੇ ਪ੍ਰਭੂ ਦੀ ਬੰਦਗੀ ਕਰਦੇ ਨੇ ਉਹਨੂੰ ਪਾਤਸ਼ਾਹ ਨੇ ਕਿਹਾ ਸੁਖਾਨ ਸੋਹੰਦਾ। ਐਸੀ ਅਵਸਥਾ ਵਿੱਚ ਜਦੋਂ ਪਰਮੇਸ਼ਰ ਦੇ ਨਾਮ ਵਿੱਚ ਜੀਵ ਜੁੜਿਆ ਹੋਵੇ ਤਾਂ ਉਸਦਾ ਭੇਦ ਪਾਉਣਾ ਬੜਾ ਮੁਸ਼ਕਲ ਹੈ। ਕਿਸੇ ਸਿਆਣੇ ਪੁਰਸ਼ ਦਾ ਕਥਨ ਹੈ, ਜਾਤ ਨਾ ਪੁੱਛੀਏ ਸੰਤ ਕੋ ਪੁੱਛ ਲੀਜੀਏ ਗਿਆਨ, ਮੋਲ ਕਰੋ ਤਲਵਾਰ ਕਾ ਪੜਾ ਰਹਿਣ ਦੋ ਮਿਆਨ। ਤਲਵਾਰ ਦਾ ਮਿਆਨ ਸੋਨੇ ਦਾ ਹੋਵੇ, ਚਾਂਦੀ ਦਾ ਹੋਵੇ, ਲੱਕੜ ਦਾ ਹੋਵੇ, ਪਿੱਤਲ ਦਾ ਹੋਵੇ, ਕੋਈ ਫਰਕ ਨਹੀਂ। ਕੇਵਲ ਜੰਗੇ ਮੈਦਾਨ ਵਿੱਚ ਦੁਸ਼ਮਣ ਤੋਂ ਆਪਣੇ ਆਪ ਨੂੰ ਬਚਾਉਣ ਲਈ ਤਲਵਾਰ ਦੀ ਲੋੜ ਪਏਗੀ। ਤਲਵਾਰ ਦਾ ਬਲੇਡ ਕਿੰਨਾ ਅੱਛਾ ਹੈ, ਤਲਵਾਰ ਦੀ ਧਾਰ ਕਿਹੋ ਜਿਹੀ ਹੈ, ਉਸਦੀ ਕੀਮਤ ਪਏਗੀ, ਨਾ ਕਿ ਮਿਆਨ ਦੀ ਕੀਮਤ ਪਏਗੀ। ਪੰਪਾ ਸਾਹਿਬ ਤਲਾਬ ਹੈ, ਤਲਾਬ ਦੇ ਕੰਢੇ ਬਹੁਤ ਸਾਰੇ ਸੱਤ ਪੁਰਸ਼ ਰਹਿੰਦੇ ਨੇ ਬੰਦਗੀ ਕਰਦੇ। ਇਸ ਪੰਪਾ ਸਾਹਿਬ ਦਾ ਤਲਾਬ ਦਾ ਪਾਣੀ ਖਰਾਬ ਹੋ ਗਿਆ, ਗੰਦਾ ਹੋ ਗਿਆ। ਸੱਤ ਪੁਰਸ਼ ਉੱਥੋਂ ਜਾਣ ਲੱਗੇ ਕਿਉਂਕਿ ਪਾਣੀ ਇੱਕ ਆਸਰਾ ਹੈ ਇਸ ਜੀਵ ਦਾ। ਪਹਿਲਾ ਪਾਣੀ ਜੀਵ ਹੈ ਜਿਸ ਹਰਿਆ ਸਭ ਕੋਲ, ਕੌਣ ਗੁਰੂ ਪਾਣੀ ਪਿਤਾ, ਪਾਣੀ ਪਿਤਾ ਹੈ ਜੈਸ ਦਾ, ਸਤਿਗੁਰੂ ਦੀ ਬਾਣੀ ਬਾਰ ਬਾਰ ਕਹਿੰਦੀ ਹੈ। ਪਰ ਪਾਤਸ਼ਾਹ ਨੇ ਇਹ ਵੀ ਕਿਹਾ ਸਾਚੇ ਤੇ ਪਵਨਾ ਪਾਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਧਾਕੜ ਜੋਤ ਸਤਪੁਰ ਜਾਣ ਲੱਗੇ। ਇਹਨੇ ਸਮੇਂ ਵਿੱਚ ਭਗਵਾਨ ਰਾਮ ਚੰਦਰ ਉਸ ਇਲਾਕੇ ਚ ਆ ਗਿਆ। ਸਾਰੇ ਸਤਪੁਰ ਇਕੱਠੇ ਹੋਏ, ਕਹਿਣ ਲੱਗੇ ਭਗਵਾਨ ਜੀ ਇਸ ਪੰਪਾ ਸਾਹਿਬ ਦੇ ਤਲਾਬ ਦਾ ਪਾਣੀ ਖਰਾਬ ਹੋ ਗਿਆ, ਅਸੀਂ ਤੇ ਆਸਰੇ ਰਹਿੰਦੇ ਸਾਂ, ਭਜਨ ਤਪੱਸਿਆ ਬੰਦਗੀ ਕਰਦੇ ਸੀ, ਇਸ ਪਾਣੀ ਦਾ ਖਰਾਬ ਹੋਣ ਨਾਲ ਅਸੀਂ ਇੱਥੋਂ ਜਾ ਰਹੇ ਹਾਂ, ਕਿਰਪਾ ਕਰੋ ਪਾਣੀ ਸਾਫ਼ ਹੋ ਜਾਏ। ਅੱਜ ਸਮਾਂ ਬੜਾ ਵਧੀਆ ਹੈ, ਸਵੇਰ ਤੋਂ ਸ਼ਾਮ ਤੇ ਦੋ ਤਿੰਨ ਚਾਰ ਬੋਰ ਕੀਤੇ ਜਾ ਸਕਦੇ, ਪਾਣੀ ਕੱਢਿਆ ਜਾ ਸਕਦਾ, ਆਧੁਨਿਕ ਸਮੇਂ ਦੀ ਗੱਲ ਨਹੀਂ ਹੈ। ਭਗਵਾਨ ਕਹਿਣ ਲੱਗੇ ਸਾਰੇ ਸਤਪੁਰਸ਼ ਇਕੱਠੇ ਹੋਵੋ, ਆਪਣੇ ਆਪਣੇ ਪੈਰ ਜਿਹੜੇ ਨੇ ਇਸ ਪਾਣੀ ਦੇ ਤਲਾਬ ਵਿੱਚ ਧੋਵੋ, ਭਗਤੀ ਦਾ ਫਲ ਦੇ ਦਿਓ, ਪਾਣੀ ਸਾਫ਼ ਹੋ ਜਾਏਗਾ। ਮੇਰੇ ਵਰਗੇ ਸਾਰੇ ਇਕੱਠੇ ਹੋ ਗਏ, ਇੱਕ ਦੋ ਤਿੰਨ ਚਾਰ ਛੇ ਦਸ ਨੇ ਪੈਰ ਧੋਤੇ, ਪਰ ਤਲਾਬ ਦਾ ਪਾਣੀ ਸਾਫ਼ ਨਹੀਂ ਹੋਇਆ। ਜਦੋਂ ਪਾਣੀ ਸਾਫ਼ ਨਹੀਂ ਹੋਇਆ, ਸਾਰੇ ਸਤਪੁਰਸ਼ ਕਹਿਣ ਲੱਗੇ, ਮਹਾਂਪੁਰਸ਼ ਕਹਿਣ ਲੱਗੇ ਭਾਈ ਭਗਵਾਨ ਪਾਣੀ ਤਾਂ ਸਾਫ਼ ਨਹੀਂ ਹੋਇਆ, ਤੁਸੀਂ ਕਿਰਪਾ ਕਰੋ ਤੁਸੀਂ ਪੈਰ ਧੋਵੋ। ਭਗਵਾਨ ਰਾਮ ਚੰਦਰ ਕਹਿਣ ਲੱਗੇ ਜੇ ਮੈਂ ਵੀ ਪੈਰ ਧੋਵਾਂਗਾ ਤੇ ਪਾਣੀ ਸਾਫ਼ ਨਹੀਂ ਹੋਣਾ। ਕਹਿੰਦੇ ਧੋਵੋ। ਭਗਵਾਨ ਰਾਮ ਚੰਦਰ ਦੇ ਪੈਰ ਉਸ ਪੰਪਾ ਸਾਹਿਬ ਤਲਾਬ ਪਾਣੀ ਚ ਧੋਤੇ ਤੇ ਉਹ ਵੀ ਪਾਣੀ ਸਾਫ਼ ਨਹੀਂ ਹੋਇਆ। ਦੂਰ ਥੋੜੀ ਦੂਰ ਤੇ ਸਾਵਰੀ ਬੈਠੀ ਹੈ, ਢੀਲੀ ਬੈਠੀ ਹੈ, ਢੀਲਾਂ ਦੀ ਲੜਕੀ ਹੈ, 11 ਸਾਲ ਦੀ ਉਮਰ ਚ ਘਰ ਛੱਡਿਆ, 72 ਸਾਲ ਦੀ ਉਮਰ ਚ ਭਗਵਾਨ ਰਾਮ ਚੰਦਰ ਨਾਲ ਮੇਲ ਹੋਇਆ, 61 ਸਾਲ ਉਹ ਕੇਵਲ ਨਾਮ ਸਿਮਰਨ ਤੇ ਭੱਟੀ ਜੁੜ ਰਹੀ। ਅਸੀਂ ਕਦੇ ਦੋ ਦਿਨ ਸੰਤਾਂ ਦੀ ਸ਼ਰਨ ਚ ਚਲੇ ਜਾਈਏ, ਇੱਕ ਦਿਨ ਦੋ ਦਿਨ ਗੁਰਦੁਆਰੇ ਜਾ ਕੇ ਕੋਈ ਕਥਾ ਕੀਰਤਨ ਰਹਿਰਾ ਆਰਤੀ ਔਰ ਜੱਗੀ ਸਾਹਿਬ ਸੋਇਆ ਹੀ ਹੈ, ਸਾਰੇ ਘਰ ਦੀਆਂ ਡਿਮਾਂਡ ਜਿੰਨੀਆਂ ਲਿਖ ਕੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਨਾ ਪੂਰੀਆਂ ਹੁਣ ਤਾਂ ਕਹਿੰਦੇ ਕਰਨਾ ਕੀ ਹੈ, ਗੁਰਦੁਆਰੇ ਜਾ ਕੇ ਕਰਨਾ, ਪ੍ਰਸ਼ਾਦ ਵੀ ਕਰਾਇਆ, ਮਾਲਾ ਚੜਾਇਆ, ਭਾਈ ਤੋਂ ਖੰਡ ਭੰਡ ਕਰਾਇਆ, ਅਰਦਾਸ ਕਰਾਈ, ਦਾਨ ਵੀ ਦਿੱਤਾ ਹੋਇਆ, ਕੁਝ ਨਹੀਂ। 61 ਸਾਲ ਤੱਕ ਭਗਵਾਨ ਦਾ ਸਿਮਰਨ ਕਰਦੀ ਰਹੀ, ਚੇਤੇ ਕਰਦੀ ਰਹੀ, ਅਖੀਰ ਭਗਵਾਨ ਸਾਖਿਆਤ ਸਾਹਮਣੇ ਖੜੇ ਹੋ ਬੈਠ ਕੇ ਉਹ ਦੂਰ ਟਿਕਟਕੀ ਲਗਾ ਕੇ ਭਗਵਾਨ ਦੇ ਚਿਹਰੇ ਵੱਲ ਵੇਖ ਰਹੀ ਹੈ। ਭਗਵਾਨ ਨੇ ਕਿਹਾ ਇਹਨੂੰ ਬੁਲਾ ਕੇ ਲਿਆਓ, ਸਾਵਰੀ ਨੂੰ ਬੁਲਾ ਕੇ ਲਿਆਓ। ਜਦੋਂ ਬੁਲਾਉਣ ਦੀ ਗੱਲ ਆਈ, ਸਾਵਰੀ ਨੂੰ ਬੁਲਾਇਆ ਗਿਆ, ਸਾਵਰੀ ਸੰਕੋਚ ਨਾਲ ਉੱਠ ਨਹੀਂ ਰਹੀ, ਜਾ ਨਹੀਂ ਰਹੀ ਉਸ ਪਾਸੇ। ਜਦੋਂ ਉਹਨੂੰ ਲਗਾਏ ਤੇ ਭਗਵਾਨ ਕਹਿਣ ਲੱਗੇ ਸਾਵਰੀ ਆਪਣੇ ਪੈਰ ਪਾਣੀ ਦੇ ਤਲਾਬ ਵਿੱਚ ਧੋ ਦੇ। ਚੱਲ ਕੇ ਭਗਵਾਨ ਨੇ ਇਸ ਪਾਣੀ ਨੂੰ ਇਹ ਸੰਤ ਲੋਕ ਰਿਸ਼ੀ ਲੋਕ ਵਰਤਦੇ ਨੇ, ਮੈਂ ਪੈਰ ਨਹੀਂ ਪਾਣੀ ਚ ਪਾ ਸਕਦੀ। ਅੱਜ ਦੀ ਔਰਤ ਨੂੰ ਇੰਨਾ ਗਿਆਨ ਨਹੀਂ ਹੈ। ਮੈਂ ਇੱਕ ਦਿਨ ਕੇਸਗੜ੍ਹ ਦੇ ਤਲਾਬ ਦੇ ਕੰਢੇ ਬੈਠਾ, ਸ਼ਾਮ ਦਾ ਟਾਈਮ ਸੀ, ਉੱਥੇ ਇੱਕ ਜੋੜਾ ਕਪਲ ਨਵਾਂ ਵਿਆਹਿਆ ਜੋੜਾ, ਕੁੜੀ ਮੁੰਡਾ, ਉਹ ਤਲਾਬ ਦੀਆਂ ਪਰਿਕਰਮਾ ਕਰ ਰਹੇ ਸੀ ਤੇ ਤਲਾਬ ਦੀਆਂ ਪਰਿਕਰਮਾ ਵਿੱਚ ਪਰਲੇ ਪਾਸੇ ਜਾ ਕੇ ਮੁੰਡੇ ਦੇ ਕੱਪੜੇ ਉਤਾਰੇ, ਇਸ਼ਨਾਨ ਕਰਨ ਲੱਗਾ ਤੇ ਜਿਹੜੀ ਘਰ ਵਾਲੀ ਸੀ ਨਾ ਉਹ ਪੈਰ ਲਮਕਾ ਕੇ ਪੌੜੀਆਂ ਤੇ ਬੈਠੀ ਤੇ ਜਦੋਂ ਮੁੰਡਾ ਨਹਾਉਣ ਲੱਗਾ ਨਾ ਤੇ ਪੈਰ ਦੇ ਨਾਲ ਉਹਦੇ ਉੱਤੇ ਪਾਣੀ ਸੁੱਟ ਰਹੀ ਸੀ, ਪੈਰ ਨਾਲ ਪਾਣੀ ਸੁੱਟ ਰਹੀ ਸੀ। ਬਸ ਪੈਰ ਨਹੀਂ ਕਹਿੰਦੇ ਪਾਉਣਾ, ਮੈਂ ਸੋਚ ਰਿਹਾ ਸੀ ਗੁਰੂ ਘਰ ਆਏ ਨੇ ਔਰ ਇਸ ਔਰਤ ਨੂੰ ਚਾਹੀਦਾ ਹੱਥ ਨਾਲ ਪਾਣੀ ਉਹਦੇ ਸਿਰ ਤੇ ਪਾਏ, ਥੱਲੇ ਤੇ ਪਾਏ, ਇਸ਼ਨਾਨ ਕਰੇ ਪਤੀ ਦੇ
ਤੇ ਗੁਰੂ ਚਰਨਾਂ ਚ ਕੋਈ ਮੰਗ ਮੰਗ ਲਵੇ ਪਰ ਪੈਰ ਨਾਲ ਪਹਿਲੇ ਮੇਰੇ ਖਿਆਲ ਸ਼ਾਇਦ ਜੇ ਥੋੜੇ ਦਿਨ ਹੀ ਵਿਆਹ ਨੂੰ ਹੋਏ ਤੇ ਪਾਣੀ ਪਾਣੀ ਮੈਂ ਇਸ ਪਾਸੇ ਨਹੀਂ ਜਾ ਰਿਹਾ। ਦੂਸਰੀ ਵਾਰੀ ਭਗਵਾਨ ਨੇ ਕਿਹਾ ਪੈਰ ਪਾਣੀ ਵਿੱਚ ਸਾਬਰੀ ਚ ਧੋ ਦੇ, ਸਾਬਰੀ ਨੇ ਸੰਗਦੀ ਸੰਗਦੀ ਨੇ ਪੈਰ ਜਿਉਂ ਪਾਣੀ ਚ ਪਾਇਆ ਤੇ ਪਾਣੀ ਜਿਹੜਾ ਸੀ ਸਾਫ਼ ਹੋਣਾ ਸ਼ੁਰੂ। ਬਚਾਨਕਲ ਸਤਨਾਮ ਇਕੱਠੇ ਹੋ ਕੇ ਪਾਣੀ ਸਾਫ਼ ਹੋ ਗਿਆ, ਬੈਠ ਕੇ ਧੰਨਵਾਦ ਕੀਤਾ ਭਗਵਾਨ ਦਾ, ਸਾਬਰੀ ਦਾ ਵੀ ਧੰਨਵਾਦ ਕੀਤਾ ਤੇ ਭਗਵਾਨ ਨੂੰ ਪੁੱਛਣ ਲੱਗੇ ਕਿ ਕੀ ਗੱਲ ਹੈ, ਕਿਉਂ ਨਹੀਂ ਇਹ ਪਾਣੀ ਕਿਉਂ ਨਹੀਂ ਸਾਫ਼ ਹੋਇਆ, ਅਸੀਂ ਭਗਤੀ ਕਰਦੇ ਹਾਂ ਸਾਰਿਆਂ ਨੇ ਇੱਥੇ ਦਿੱਤਾ। ਭਗਵਾਨ ਕਹਿਣ ਲੱਗੇ ਇੱਕ ਰਾਗ ਤੇ ਦੁਆਇਸ਼ ਹੈ, ਰਾਗ ਪ੍ਰੀਤੀ ਨੂੰ ਕਹਿੰਦੇ, ਦੁਆਇਸ਼ ਈਰਖਾ ਨੂੰ ਕਹਿੰਦੇ। ਦੂਸਰੇ 'ਚ ਦੁਆਇਸ਼ ਭਾਵ ਹੋਵੇ, ਜਦੋਂ ਜਿਹੜੀ ਦੂਸਰੇ ਦੀ ਵਸਤੂ ਹੈ ਉਹਦੇ 'ਚ ਹਮੇਸ਼ਾ ਦੁਆਇਸ਼ ਭਾਵ ਹੁੰਦਾ। ਸਾਈਕਲ ਮੰਗ ਕੇ ਲੈ ਜਾਓ ਨਾ, ਭਾਵੇਂ ਇੱਥੇ ਤੱਕ ਜਾਓ ਆ ਅੱਡੇ ਤੱਕ, ਕਿਸੇ ਦਾ ਮੰਗਿਆ ਸਾਈਕਲ ਨਵਾਂ ਹੋਵੇ ਤਾਰਾਂ ਦੋ ਟੁੱਟ ਹੀ ਜਾਂਦੀਆਂ ਜਾਂ ਪੈਦਲ ਖਰਾਬ ਹੋ ਜੂ, ਪਰ ਆਪਣਾ ਤੁਹਾਡਾ 20 ਸਾਲ ਦਾ ਪੁਰਾਣਾ ਸਾਈਕਲ ਹੈ, ਹੁਸ਼ਿਆਰਪੁਰੋਂ ਮੁੜਿਆ ਹੋਵੇ ਉਹਦੇ ਨਾਲ ਸੁੱਟਣਾ ਨਹੀਂ ਕੋਈ, ਕਿਉਂ? ਉਹਦੇ 'ਚ ਤੁਹਾਡਾ ਰਾਗ ਹੈ, ਪ੍ਰੀਤੀ ਹੈ, ਤੁਹਾਨੂੰ ਪਤਾ ਇਹਨੂੰ ਕਿਸ ਤਰ੍ਹਾਂ ਚਲਾਉਣਾ, ਕਿੰਨਾ ਸਾਂਭਣਾ, ਤੇ ਜੇ ਮੰਗ ਕੇ ਲਿਜਾਓਗੇ ਤਾਂ ਉਹਦੇ 'ਚ ਤੁਹਾਡੀ ਦੁਆਇਸ ਭਾਵ ਹੈ, ਦੁਆਇਸ਼ ਹੈ ਵਿੱਚ ਉਹਨਾਂ ਦਾ ਕੁਛ ਕੋਈ ਨੁਕਸਾਨ ਹੋ ਜਾਏਗਾ। ਸੋ ਭਗਵਾਨ ਕਹਿਣ ਲੱਗੇ ਤੇ ਜਿਹੜਾ ਰਾਗ ਦੁਆਇਸ਼ ਤੋਂ ਨਿਆਰਾ ਪੁਰਸ਼ਨ ਹੈ ਉਹਦੇ ਨਾਲ ਇਸ ਤਰ੍ਹਾਂ ਹੋਇਆ, ਇਹ ਜਿਹੜੀ ਭੀਲਣੀ ਹੈ ਇਹ ਰਾਗ ਦੁਆਇਸ਼ ਤੋਂ ਨਿਆਰੀ ਹੈ, ਉਸ ਤੋਂ ਵੱਖਰੀ। ਕਹਿਣ ਲੱਗੇ ਸਾਡੇ ਦਿਲ 'ਚ ਕਾਹਦਾ ਦੁਆਇਸ਼ ਹੈ? ਕਹਿਣ ਲੱਗੇ ਭੀਲਣੀ ਜਦੋਂ ਤੁਹਾਡੇ ਸਾਹਮਣੇ ਆਉਂਦੀ ਤੁਸੀਂ ਨੂੰ ਬੁਰਾ ਭਲਾ ਕਹਿੰਦੇ, ਆਪਣੀ ਕੁਟੀਆਂ ਤੋਂ ਦੂਰ ਭਜਾਉਂਦੇ ਹੋ, ਇਹ ਭੀਲਣੀ ਰਸਤਾ ਸਾਫ਼ ਕਰਦੀ ਹੈ, ਇਹ ਭੀਲਣੀ ਫੁੱਲ ਜੰਗਲ ਵਿੱਚੋਂ ਲੱਕੜ ਔਰ ਤੁਹਾਡੇ ਚੁਣ ਕੇ ਲਿਆ ਕੇ ਤੁਹਾਡੇ ਕੁਟੀਆਂ ਮੋਹਰੇ ਰੱਖ ਦਿੰਦੀ ਹੈ, ਪਰ ਤੁਸੀਂ ਉਹਨੂੰ ਕਰੀਬ ਨਹੀਂ ਆਉਣ ਦਿੰਦੇ ਨੇੜੇ ਨੇ, ਬੁਰੀ ਭਾਵ ਵਾਸਤੇ। ਤੇ ਭਗਵਾਨ ਨੂੰ ਕਹਿਣ ਲੱਗੇ ਤੁਹਾਡੇ ਦਿਲ 'ਚ ਕੀ ਸ਼ੰਕਾ ਹੈ, ਤੁਹਾਡੇ ਦਿਲ 'ਚ ਦੁਆਇਸ਼ ਕਾਹਦੀ ਹੈ? ਉਹ ਕਹਿਣ ਲੱਗੇ ਤੁਹਾਨੂੰ ਪਤਾ ਹੈ ਸੀਤਾ ਜਿਹੜੀ ਰਾਵਣ ਲੈ ਗਿਆ, ਰਾਵਣ ਦੇ ਪ੍ਰਤੀ ਮੇਰੇ ਦਿਲ 'ਚ ਦੁਆਇਸ਼ ਵੱਸਦਾ, ਜਦ ਤੱਕ ਮੈਂ ਰਾਵਣ ਨੂੰ ਮਾਰਦਾ ਨਹੀਂ ਖਤਮ ਨਹੀਂ ਕਰਦਾ ਉਦੋਂ ਤੱਕ ਮੇਰੇ ਦਿਲ 'ਚ ਦੁਆਇਸ਼ ਨਹੀਂ ਖਤਮ ਹੁੰਦਾ, ਇਸ ਵਾਸਤੇ ਮੇਰੇ ਪੈਰ ਤੋਂ ਪੈ ਵੀ ਪਾਣੀ ਸਾਫ਼ ਹੋ। ਜਿਹੜਾ ਸੰਤ ਹੈ ਨਾ, ਸੰਤ ਉਹਦੇ ਦਿਲ 'ਚ ਦੋਨੋਂ ਚੀਜ਼ਾਂ ਨੇ, ਨਾ ਰਾਗ ਹੈ ਨਾ ਦੁਆਇਸ਼। ਜੇ ਰਾਗ ਦੁਆਇਸ਼ ਹੈ ਤਾਂ ਤੇਰੀ ਦਾ ਮਤਲਬ ਅਜੇ ਉਸ ਸਕੂਲ ਵਿੱਚ ਦਾਖਲ ਹੈ, ਉਹਨੂੰ ਅਜੇ ਡਿਗਰੀ ਨਹੀਂ ਮਿਲੀ, ਪਾਸ ਨਹੀਂ ਹੋ ਸਕਿਆ। ਇੱਕ ਛੋਟੀ ਜਿਹੀ ਕਹਾਣੀ ਹੋਰ ਆਉਂਦੀ, ਮੇਰੇ 2-1.5 ਮਿੰਟ ਬਕਾਇਆ। ਕਹਾਣੀਆਂ ਤੁਸੀਂ ਬਹੁਤ ਵਾਰ ਸੁਣੀਆਂ ਨੇ, ਪੜ੍ਹੀਆਂ ਨੇ। ਜਨਕ ਰਾਜੇ ਨੇ ਕਿਹਾ ਮੈਨੂੰ ਕੋਈ ਐਸਾ ਸੰਤ ਮਿਲਾ ਦਿਓ, ਕੋਈ ਐਸਾ ਰਿਸ਼ੀ ਮਿਲਾ ਦਿਓ, ਕੋਈ ਐਸਾ ਪ੍ਰਭੂ ਦਾ ਪਿਆਰਾ ਮਿਲ ਜਾਏ, ਕੇਵਲ ਮੈਂ ਘੋੜੇ ਦੇ ਉੱਤੇ ਪਲਾਕੀ ਮਾਰ ਕੇ ਚੜ੍ਹਨ ਲੱਗਾ ਤੇ ਮੈਨੂੰ ਗਿਆਨ ਕਰਾ ਦੇ। ਗੱਲ ਇੰਨੀ ਸੀ, ਆਏ ਰਿਸ਼ੀ ਮੁਨੀ ਆਏ, ਜਿਹਨਾਂ ਨੂੰ ਆਪਣੇ ਆਪ ਤੇ ਮਾਣ ਸੀ, ਫਕਰ ਸੀ ਤੇ ਮੇਰੇ ਕੋਲ ਵਿਦਿਆ ਹੈ, ਮੇਰੇ ਕੋਲ ਢੰਗ ਹੈ, ਤਰੀਕਾ ਹੈ, ਮੈਂ ਦੱਸ ਸਕਦਾ, ਸਮਝਾ ਸਕਦਾ ਰਾਜੇ ਨੂੰ। ਬਹੁਤੀ ਵਾਰੀ ਜੇ ਕੋਈ ਕੋਠੀ ਵਾਲਾ ਕਹਿੰਦੇ ਤਾਂ ਮੈਂ ਗੁਰੂ ਧਾਰਨ ਕਰਨਾ ਤੇ ਹੋ ਸਕਦਾ 100-50 ਸੰਤ ਆ ਜਾਏ, ਪਰ ਇਹ ਵਿਚਾਰਾ ਕੱਲੀ ਵਾਲਾ ਕੋਈ ਕਹੇ ਨਾ ਤਾਂ ਮੁਗੇ ਨਗਰ ਮੰਤਰ ਨਹੀਂ ਦੇਣਾ, ਉਹਨੂੰ ਨਹੀਂ ਸੁਣਦਾ। ਇੱਕ ਬੰਦਾ ਤਾਂ ਵਿਚਾਰੇ ਭਾਗ ਚਾਹੁੰਦਾ ਹੀ ਨਹੀਂ ਤੇ ਉਹ ਇਸ ਪਾਸੇ ਨੂੰ ਆ ਸਕੇ, ਪਰ ਉਹਨੂੰ ਕਿਸੇ ਨੇ ਐਕਸੈਪਟ ਹੀ ਨਹੀਂ ਕਰਨਾ, ਪ੍ਰਵਾਨ ਹੀ ਨਹੀਂ ਕਰਨਾ, ਕਹਿੰਦੇ ਕੋਈ ਲੈਣਾ ਕੀ ਹੈ, ਜਾਵਾਂ ਕੁੱਲੀ 'ਚ ਬਹਿਣ ਲਈ ਤਾਂ ਹੀ ਨਹੀਂ ਹੋਣੀ। ਜਨਕ ਰਾਜੇ ਦੇ ਗੁਰੂ ਬਣਨ ਵਾਸਤੇ ਸੱਕੜਿਆਂ ਦੀ ਗਿਣਤੀ ਵਿੱਚ ਆਏ, ਪਰ ਸ਼ਰਤ ਇਹ ਸੀ ਕਿ ਗਿਆਨ ਨਾ ਹੋਇਆ ਤਾਂ ਜੇਲ੍ਹ ਦੀ ਹਵਾ ਖਾਣੀ ਪਈ। ਹੋ ਗਿਆ, ਹੁੰਦਾ ਰਿਹਾ। ਅਖੀਰ ਇੱਕ ਸੰਤ ਆਇਆ ਜਿਹੜਾ ਸਰੀਰ ਦਾ ਵੀ ਇੰਨਾ ਸੁੰਦਰ ਨਹੀਂ ਸੀ, ਟੇਢਾ ਮੇਢਾ ਸਰੀਰ ਸੀ ਵਿਚਾਰੇ ਦਾ, ਪਰ ਜਿਹੜਾ ਗਿਆਨ ਰੂਪੀ ਗਹਿਣਾ ਸੀ ਉਹਦਾ ਸਮੋਇਆ ਹੋਇਆ। ਸਤਿਗੁਰੂ ਨੇ ਕਿਹਾ ਨਾਨਕ ਧੂੜ ਮੰਗੇ ਤੇ ਅਸੀਂ ਗੁਰਸਿੱਖ ਜੀ, ਤੇ ਨਹੀਂ ਲਿਖਿਆ ਗੁਰਸਿੱਖ ਦੇ ਮਛਾਰੇ ਤੰਗੇ ਤਗੜੇ ਹੋਣ, ਛਾਤੀ ਚੌੜੀ ਹੋਵੇ, ਕਿਸ ਤਰ੍ਹਾਂ ਦਾ ਹੋਵੇ, ਕਿਤੇ ਨੀ ਲਿਖਿਆ। ਪਾਤਸ਼ਾਹ ਕਹਿੰਦੇ ਨਾਨਕ ਧੂੜ ਮੰਗੇ ਤੇ ਅਸੀਂ ਗੁਰਸਿੱਖ ਜੀ ਜੋ ਆਪ ਜਪੈ ਅਵਰ ਆਨੰਦ ਪਾਵੇ। ਗੱਲ ਸਿਰਫ ਉਹਦੀ ਗਿਣਤੀ ਹੈ ਜਿਸ ਸਤਪੁਰਸ਼ ਜੀ ਤੁਸੀਂ ਸੰਗਤ 'ਚ ਬੈਠੇ ਹੋ ਨਾ, ਜਾ ਕੇ ਬੈਠੇ ਹੋ, ਸੰਤ ਬਾਬਾ ਦਲੇਰ ਸਿੰਘ ਜੀ ਮਹਾਰਾਜ, ਜਿਹਨਾਂ ਜਿਹਨਾਂ ਪੁਰਸ਼ਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ, ਦਰਸ਼ਨ ਮਾਤਰ ਨਾਲ ਹੀ ਮਨ 'ਚ ਸ਼ਾਂਤੀ ਆਉਂਦੀ। ਕੇਵਲ ਸੰਤ ਦਾ ਸਭ ਤੋਂ ਵੱਡਾ ਗੁਣ ਹੈ, ਸਾਡੇ ਮਹਾਰਾਜ ਸ਼੍ਰੀ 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 ਹਰਿਮੰਦਰ ਸਾਹਿਬ ਜੀ ਬੈਠੇ ਨੇ, ਜਦੋਂ ਨੇਤਰ ਭਰ ਕੇ ਇੱਕ ਵਾਰੀ ਦਰਸ਼ਨ ਕਰੀਏ ਮਨ ਸ਼ਾਂਤ। ਸੰਤ ਦੇ ਪ੍ਰਭਾਵ ਨਾਲ, ਸੰਤ ਦੇ ਦਰਸ਼ਨ ਨਾਲ, ਸੰਤ ਦੇ ਮਿਲਿਆ ਪਰਮਾਤਮਾ ਚੇਤੇ ਆ ਜਾਏ, ਸੰਤ ਦੇ ਮਿਲਿਆ ਮਨ 'ਚ ਸ਼ਾਂਤੀ ਆ ਜਾਏ, ਸੰਤ ਦੇ ਮਿਲਿਆ ਭਟਕਣਾ ਆ ਜਾਏ, ਸਮਝ ਲਓ ਸੰਤ ਕੋਲ ਕਮਾਈ ਹੈ। ਇਹੀ ਸਤਪੁਰਸ਼ ਨੂੰ ਚੀਨਣ ਵਾਲਾ ਪ੍ਰਭੂ ਪਰਮਾਤਮਾ ਦਾ ਪਿਆਰ ਹੈ। ਤੇ ਅਖੀਰ ਉਹ ਸੰਤ ਆਇਆ, ਰਾਜੇ ਨੂੰ ਪਤਾ ਲੱਗਿਆ ਵੀ ਇਹ ਗਿਆਨ ਕਰਾਉਣ ਵਾਸਤੇ ਆਇਆ। ਰਾਜੇ ਨੇ ਸਤਕਾਰ ਨਾਲ ਅਦਬ ਨਾਲ ਉਹਨੂੰ ਬਿਠਾਇਆ ਆਪਣੇ ਪਾਸ। ਸੰਤ ਨੇ ਕਿਹਾ ਗਿਆਨ ਤਾਂ ਰਾਜਾ ਜੀ ਤੁਹਾਨੂੰ ਹੋ ਜਾਏਗਾ, ਪਰ ਗਿਆਨ ਤੋਂ ਪਹਿਲਾਂ ਤੁਹਾਨੂੰ ਗੁਰੂ ਦਕਸ਼ਣਾ ਕੁਝ ਦੇਣੀ ਪਏਗੀ, ਕੁਛ ਦੇਣਾ ਪਏਗਾ, ਅਰਪਣਾ ਪਏਗਾ। ਬੜੀ ਸਧਾਰਨ ਸਾਖੀ, ਤੁਸੀਂ ਬਹੁਤ ਵਾਰ ਪੜ੍ਹੀ ਸੁਣੀ ਹੈ। ਜਦੋਂ ਕਿਹਾ ਦਕਸ਼ਣਾ ਦੇਣੀ ਪਏਗੀ, ਉਹਨੇ ਕਿਹਾ ਰਾਜਨ ਕੋਈ ਗੱਲ ਨੀ, ਜਿਹੜੀ ਮਰਜ਼ੀ ਵਸਤੂ ਲੈ ਲਓ, ਇਹ ਵਸਤੂਆਂ ਤਿੰਨ ਸਾਹਮਣੇ ਆਈਆਂ, ਤਨ ਮਨ ਧਨ,
तिने वस्तुआ सतगुरु ने बचन के तन मन धन सब सौंप गुरु को हुक्म मन्या पाई है। ये चीजा अर्थों वाली ने सिर्फ मन देना औखा हों आदमी तन भी दे देता चलो गुरु घर के दो महीने भांडे मांज लो सेवा कर लो कर लेंदा गुरुद्वारे की इटा ढो लेंदा झाड़ू मार लेंगा पर माया भी देता जिनी मर्जी निशावर कर लखा के हिसाब निशावर कर ला पर एक चीज बड़ी औखी मन नहीं दिता ते गुरु जी का वचन है मन अर्थो तन राखो आगे मन की मत मोहे सगल त्यागी। गुरु ये वचन करता जे सिख मेरी चरण च आवे ता ओ मन नू अर्पण करे मन मेरे मोहरे रखे मन गुरु नू दवे ता फिर तन मन धन सब सौंप गुरु का हुक्म मन्या पाई फिर गल बनी। हुण वचन आया कहणगे तिना चीजा चो कोई इक दे दे ता कहता जी चलो मैं अपनी घरवाली ने भी सलाह कर लवा कि चीज देनी चाहिए वो भी मेरी अधरंगी है। जो गए तो सवाल आया कोई घरवाली कह लगी भलिया लोका जे तेन तन देता संतान से मैं विधवा तेन नाल ला जाएंगे ते जे आप धन देता तो अभी राजे लोग राजा के घर च जमे हाथों फिर मेहनत नहीं होनी कमाया नहीं जाना कितों मंग के खावे ये भी औखा कह लगे फिर कहती एक चीज वादू है मन तेरे को वादू है दे दे की करना आप कोई लोड़ नहीं दी कह लगे ठीक है। जो सत पुरुषों को आए कह लगे भगवान जी थानू मन देता तो संत खिड़खड़ा के हाथ पे कह लगे जी वस्तु देनी सी होगी मिल गया ठीक है। घोड़ा मंगाया मंगा करके काठी कस्सी तैयार किया तैयार करने तो बाद राजा जब चढ़ लग्या तो संत कह लगे रुक जा क्यों वो कहते घोड़े पे चढ़ना कहते हाँ घोड़े पे चढ़ दे ज्ञान करना कहते घोड़े पे चढ़ना कहते बिल्कुल नहीं चढ़ना कहते क्यों नहीं चढ़ना कहते मेरा ये वैदा है तो घोड़े पे चढ़ दे ज्ञान करना संत कहे तू घोड़े पे नहीं चढ़ सकता कहते मेरे मन करता है संत कहते मन भलिया लोगों तू सू दे चुके हैं हूं मन से साडा अगूर है साडा कब्जा मन से मन साडा हो चुके हूं तेरा नहीं है इस वास्ते तेरी कल्पना जी खत्म है तू नहीं चढ़ सकता। दूजी बारी फिर कह लगे भाई देख मन साडा आ साडा मन करता है नहीं घोड़े पे चलना हूं है कि संसार संकल्प विकल्प देते जिस पुरुष के संकल्प से दुर्कल्प खत्म हो गए समझो दे संसार खत्म हो गए। सात पुरुषों ने ये जे संकल्प से विकल्प ने यह उठते ही मन में आने से मन पहला दे देता संतान जो मन देता संकल्प विकल्प खत्म हो गए खड़ा रह गया कहना बकाया कुछ नहीं बचा ज्ञान हो गया तो मन के संकल्पों विकल्पों तो अगे कुछ नहीं है तो भाई तुम इतने आए हो संकल्प से विकल्प इतने ही छड़ दो वापस जो तुम ये त्याग दोगे तो फिर जरा गुरु का वचन है मन अर्पो तन राखो आगे मन की मत मोहे सगल त्यागी फिर तुम उस परिपूर्ण परमात्मा सत्य आनंद ब्रह्म स्वरूप जो आगे वचन सहेला सुखी रूप में बस सकोगे गुरु कृपा करे ये पदवी तुम प्राप्त हो सके और संतान की शरण में आने का जोड़ा उत्तम फल है वह फल मिले। वाहेगुरु जी का खालसा वाहेगुरु जी की।